ਪੰਜਾਬ ਵਿੱਚ ਕੁਝ ਸ਼ਰਾਰਤੀ ਅੰਸਰਾਂ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਮਕਸਦ ਦੇ ਨਾਲ ਕੁਝ ਘਿਨੌਣੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦੀ ਹਰਕਤ ਪੁਲਿਸ ਜ਼ਿਲ੍ਹਾ ਖੰਨਾ ਦੇ ਅਧੀਨ ਆਉਂਦੇ ਸਮਰਾਲਾ ਦੇ ਪਿੰਡ ਢੀਂਡਸਾ ਵਿਖੇ ਗੁਟਕਾ ਸਾਹਿਬ ਦੇ ਅੰਗਾਂ ਦੀ ਬੇਅਦਬੀ ਕਰਕੇ ਹੋਈ ਹੈ। ਮੌਕੇ ਤੇ ਪੁੱਜੀ ਪੁਲਿਸ ਨੇ ਕਿਹਾ ਕਿ ਦੋਸ਼ੀਆਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਹਦੂਦ ਦੇ ਅੰਦਰ ਪਿੰਡ ਢੀਂਡਸਾ ਪੈਂਦਾ ਹੈਗਾ। ਪਿੰਡ ਢੀਂਡਸਾ ਦੇ ਬਾਰ ਬਾਰ ਫਿਰਨੀ ਅਤੇ ਨਵੇਂ ਗੁਟਕਾ ਸਾਹਿਬ ਬਿਲਕੁਲ ਫਰੈਸ਼ ਕਿਸੇ ਨੇ ਲਿਆ ਕੇ ਉਹਨਾਂ ਦੇ ਅੰਗ ਆੜ ਕੇ ਬਾਹਰ ਖਿਲਾਰਤੇ ਸੀ ਸੜਕ 'ਤੇ, ਜਿਹਨੂੰ ਪੰਚਾਇਤ ਦੀ ਹਾਜ਼ਰੀ 'ਚ ਅਤੇ ਐਸ ਜੀ ਪੀ ਸੀ ਦੇ ਮੈਂਬਰਾਂ ਦੀ ਹਾਜ਼ਰੀ 'ਚ ਬੜੀ ਰਿਸਪੈਕਟਫੁਲੀ ਮਰਿਆਦਾ ਦੇ ਅਨੁਸਾਰ ਉਹਨੂੰ ਇਕੱਠੇ ਕਰਕੇ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਨੂੰ ਉੱਥੇ ਪਹੁੰਚਾਇਆ ਗਿਆ, ਉੱਥੇ ਜਮ੍ਹਾਂ ਕਰਾਤੇ ਆ। ਪਰ ਜਿਸ ਵੀ ਕਿਸੇ ਸ਼ਰਾਰਤੀ ਅਨਸਰ ਨੇ ਇਹ ਬੜੀ ਜਿਹੜੀ ਅਣਹੋਣੀ ਘਟਨਾ ਜਿਹੜੀ ਵਾਪਰੀ ਆ, ਕਿਸੇ ਨੇ ਗਲਤੀ ਕੀਤੀ ਹੈ ਜਾਣਬੁੱਝ ਕੇ, ਉਹਨਾਂ ਦੇ ਖਿਲਾਫ਼ ਜਿਹੜੀ ਹੈ ਸਖ਼ਤ ਤੋਂ ਸਖ਼ਤ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਸਰ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਨਾ ਪਿੰਡ ਦੇ ਵਿੱਚ ਕੁਝ ਐਸਾ ਕੁਝ? ਪਿੰਡ ਦੇ ਵਿੱਚ ਤਾਂ ਨਹੀਂ, ਲਾਗਲੇ ਇਸ ਰੋਡ 'ਤੇ ਕੋਈ ਫੈਕਟਰੀਆਂ ਹੈਗੀਆਂ, ਇੱਕ ਦੋ ਚਾਰ ਜਗ੍ਹਾ ਕੈਮਰੇ ਨਾਲ ਦੇ ਪਿੰਡਾਂ ਦੇ ਜੋ ਵੀ ਰੂਟ 'ਤੇ ਕੈਮਰੇ ਆ ਉਹਨਾਂ ਦੀ ਹੈਲਪ ਵੀ ਲਈ ਜਾ ਰਹੀ ਹੈ, ਅਸੀਂ ਚੈੱਕ ਕਰ ਰਹੇ ਹਾਂ ਖੁਦ। ਅਤੇ ਇਸ ਘਟਨਾ 'ਤੇ ਮਾਨਯੋਗ ਐਸ ਐਸ ਪੀ ਸਰ ਵੀ ਇੱਥੇ ਪਹੁੰਚੇ ਸੀ ਤੇ ਅਸੀਂ ਵੀ ਆਪ ਖੁਦ ਲੱਗੇ ਹੋਏ ਹਾਂ ਤੇ ਜਲਦੀ ਤੋਂ ਜਲਦੀ ਟਰੇਸ ਕੀਤਾ ਜਾ ਰਿਹਾ। ਪਿੰਡ ਵਾਸੀਆਂ ਨੇ ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਵੇਰੇ ਜਦੋਂ ਆਪਣੇ ਕੰਮਕਾਜ ਦੇ ਲਈ ਘਰੋਂ ਬਾਹਰ ਨਿਕਲੇ ਤਾਂ ਉਹਨਾਂ ਨੇ ਰਸਤੇ ਵਿੱਚ ਪਸ਼ੂਆਂ ਵਾਲੇ ਵਿਹੜੇ ਦੇ ਵਿੱਚ ਗੁੱਕਾ ਸਾਹਿਬ ਦੇ ਅੰਗ ਖਿਲਰੇ ਹੋਏ ਦੇਖੇ, ਜਿਸ ਤੋਂ ਬਾਅਦ ਉਹਨਾਂ ਨੇ ਜਲਦ ਹੀ ਪੁਲਿਸ ਅਤੇ ਸ਼੍ਰੋਮਣੀ ਅਕਾਲੀ ਦਲ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੂੰ ਸੂਚਿਤ ਕੀਤਾ। ਪਿੰਡ ਵਾਸੀਆਂ ਨੇ ਇਸ ਮੌਕੇ ਤੇ ਕਿਹਾ ਕਿ ਉਹ ਸਰਕਾਰ ਤੋਂ ਮੰਗ ਕਰਦੇ ਨੇ ਕਿ ਅਜਿਹੇ ਦੋਸ਼ੀਆਂ ਦੇ ਖਿਲਾਫ ਜਲਦ ਤੋਂ ਜਲਦ ਸਖ਼ਤ ਕਾਰਵਾਈ ਕੀਤੀ ਜਾਵੇ। ਘਟਨਾ ਤਾਂ ਜੀ ਆਪਣੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਆ, ਪਾੜ ਕੇ ਇਹਦੇ ਟੋਟੇ ਟੋਟੇ ਕਰਕੇ ਇਹਨਾਂ ਦੇ ਡੰਗਰਾਂ ਵਾਲੇ ਅੰਦਰ ਕੁਛ ਸੈੱਟ 'ਤੇ ਕੁਛ ਆ ਸੜਕ ਦੇ ਵਿੱਚ ਕਿਲੇ। ਕਿੰਨੇ ਕੁ ਵਜੇ ਦੀ ਘਟਨਾ, ਕਿਵੇਂ ਪਤਾ ਲੱਗਿਆ? 7 ਵਜੇ ਪਤਾ ਲੱਗਿਆ ਜੀ, ਆਹ ਧਾਰਾਂ ਧੂਰਾਂ ਡੰਗਰਾਂ ਨੂੰ ਕੱਖ ਕੁੱਖ ਪਾਉਣਾ, ਇੱਧਰ ਤਕਰੀਬਨ ਇੰਨਾ ਹੁਣ ਟਾਈਮ ਵੀ ਨਹੀਂ ਬਾਹਲਾ, 7 ਵਜੇ ਦਾ ਹੀ ਹੋਣਾ, ਦਿਨ ਚੜਿਆ ਹੈ ਜੀ। ਕੀ ਪੁਲਿਸ ਕੀ ਕਹਿ ਰਹੀ ਹੈ ਫਿਰ ਇਹਦੇ ਮਾਮਲੇ ਬਾਰੇ? ਸਾਰੇ ਪੁਲਿਸ ਤਫਤੀਸ਼ ਕਰ ਰਹੀ ਹੈ ਜੀ, ਪੁਲਿਸ ਵੀ ਐਸ ਐਚ ਓ ਸਾਹਿਬ 10-12 ਮਿੰਟ 'ਚ ਪਹੁੰਚ ਕੇ ਜਾ ਰਿਹਾ ਸੀ, ਇਹਨਾਂ ਨੂੰ ਮੈਸੇਜ ਦੇ ਤਾ, ਸਾਰੇ ਅਫਸਰ ਪਹੁੰਚੇ ਨੇ ਇੱਥੇ। ਕਿਵੇਂ ਤੁਹਾਨੂੰ ਲੱਗਦਾ ਵੀ ਇਹ ਪੰਜਾਬ ਦਾ ਇੱਕ ਮਾਹੌਲ ਖਰਾਬ ਕਰਨ ਲਈ? ਮਾਹੌਲ ਖਰਾਬ ਕਰਨ ਵਾਲਾ ਘੱਲੂ ਘਰਾਂ ਦੇ ਚੱਲ ਰਿਹਾ, ਉਹਦੇ ਕਰਕੇ ਕੋਈ ਮਾਹੌਲ ਸ਼ਰਾਰਤੀ ਅਨਸਰ ਦਾ ਹੀ ਕੰਮ ਆ ਇਹ, ਸਿਆਣਾ ਬੰਦਾ ਤਾਂ ਕੋਈ ਕਰ ਨਹੀਂ ਸਕਦਾ ਇਹ। ਵਧੀਆ ਘਟਨਾ ਤਾਂ ਜੀ ਇਹੀ ਆ ਵੀ ਪਤਾ ਲੱਗਿਆ ਨਹੀਂ ਕੁਛ, ਸੁਬਹ ਹੀ ਪਤਾ ਲੱਗਿਆ ਵੀ ਅੰਗ ਪਾੜੇ ਸੀ ਤੁਹਾਨੂੰ ਗੁਰਕਾ ਸਾਹਿਬ ਦੇ। ਕੀ ਕਾਰਵਾਈ ਹੋ ਰਹੀ ਆ ਇਸ ਟਾਈਮ? ਕਾਰਵਾਈ ਯਾਨੀ ਪੁਲਿਸ ਕਾਰਵਾਈ ਕਰ ਰਹੀ ਆ ਜੀ, ਉਹ ਦੇਖਦਾ ਕਿਹੜੇ ਜੱਟ 'ਤੇ ਪਹੁੰਚਦੇ ਨੇ। ਤੁਹਾਨੂੰ ਕੀ ਲੱਗਦਾ ਜੀ, ਤੁਹਾਨੂੰ ਕੀ ਲੱਗ ਰਿਹਾ ਵੀ ਕਿੱਦਾਂ ਹੋਇਆ ਇਹ ਸਾਰਾ ਮਾਮਲਾ? ਇਹਦਾ ਮਾਮਲਾ ਜੀ ਹਾਲੇ ਕੁਛ ਨਹੀਂ ਪਤਾ, ਜਾਣੀ ਸਾਡੇ ਪਿੰਡ ਢੀਂਡਸਾ ਇੱਥੇ ਜਾਣੀ ਕੋਈ ਇਹੋ ਜਿਹੀ ਗੱਲਬਾਤ ਨਹੀਂ, ਸ਼ਾਂਤੀਪੂਰਵਕ ਸਾਰਾ ਕੰਮ ਆ ਸਾਡੇ, ਕੋਈ ਪਾਰਟੀ ਬਾਜੀ ਨਹੀਂ। ਸ਼ਰਾਰਤੀ ਅਨਸਰਾਂ ਦਾ ਕੰਮ ਲੱਗਦਾ ਸਰ? ਇਹ ਸ਼ਰਾਰਤੀ ਲੱਗਦੀ, ਹੋਰ ਤਾਂ ਕੋਈ ਇੱਦਾਂ ਗੱਲ ਲੱਗਦੀ ਨਹੀਂ। ਖੰਨਾ ਤੋਂ ਸੰਜੇ ਸੈਣੀ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ ਟੀਵੀ ਐਨ ਆਰ ਆਈ।